ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। 3 ਸੂਬਿਆਂ ਤੋਂ ਇਮੀਗ੍ਰੇਸ਼ਨ ਦਾ ਐਲਾਨ, ਡਰਾਅ ਵਿੱਚ ਉਮੀਦਵਾਰਾਂ ਨੂੰ ਮਿਲੇ ਸੱਦੇ। ਕੈਨੇਡਾ ਸਰਕਾਰ ਨੇ ਜ਼ਬਤ ਕੀਤਾ ਰੂਸੀ ਜਹਾਜ਼। ਕੈਨੇਡਾ ਸਰਕਾਰ ਨੇ ਕੀਤੀ ਵੱਡੀ ਕਾਰਵਾਈ। ਮੂਲ ਨਿਵਾਸੀ ਔਰਤ ਦੇ ਸਨਮਾਨ ਵਿੱਚ ਨਵੀਂ ਡਾਕ ਟਿਕਟ ਜਾਰੀ। ਨਾਰਥ ਵੈਸਟ ਟੈਰੀਟਰੀਜ਼ ਦੀ ਪ੍ਰੀਮੀਅਰ ਬਣੀ ਸੀ ਨੈਲੀ। ਅਮਰੀਕਾ ਮੈਕਸੀਕੋ ਬਾਰਡਰ ਬਾਰੇ ਅਪਡੇਟ। ਬਾਰਡਰ ਪਾਰ ਕਰਨ ਵਾਲਿਆਂ ਨਾਲ ਹੋ ਰਿਹਾ ਧੋਖਾ। ਇੰਡੀਜੀਅਸ ਪੁਲਿਸ ਫੋਰਸਿਸ ਵਾਸਤੇ ਮੰਗ। ਐਨਡੀਪੀ ਮੈਂਬਰ ਪਾਰਲੀਮੈਂਟ ਨੇ ਚੁੱਕਿਆ ਮੁੱਦਾ। ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਹੈ, ਜਿੱਥੇ 3 ਸੂਬਿਆਂ ਤੋਂ ਇਮੀਗ੍ਰੇਸ਼ਨ ਬਾਰੇ ਅਪਡੇਟ ਸਾਹਮਣੇ। ਇਨ੍ਹਾਂ ਪ੍ਰੋਵਿੰਸਸ ਵੱਲੋਂ ਪੀਐਨਪੀ ਡਰਾਅ ਕੱਢੇ ਗਏ, ਜਿਸ ਤਹਿਤ ਕਈ ਉਮੀਦਵਾਰਾਂ ਦੀ ਕਿਸਮਤ ਝਾਕੀ ਹੈ। ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ ਕਿ ਕਿੰਨੇ ਉਮੀਦਵਾਰਾਂ ਨੂੰ ਇਨਵੀਟੇਸ਼ਨ ਮਿਲੇ ਹਨ। ਕੈਨੇਡਾ ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ, ਜਿੱਥੇ 3 ਸੂਬਿਆਂ ਵੱਲੋਂ ਡਰਾਅ ਕੱਢੇ ਗਏ ਨੇ। ਇਨ੍ਹਾਂ ਡਰਾਅ ਦੇ ਤਹਿਤ ਕਈ ਉਮੀਦਵਾਰਾਂ ਦੀ ਕਿਸਮਤ ਝਾਕੀ ਹੈ। ਬ੍ਰਿਟਿਸ਼ ਕੋਲੰਬੀਆ, ontario ਤੇ ਸਸਕੈਚੁਅਨ ਵੱਲੋਂ ਪੀਐਨਪੀ ਡਰਾਅਸ ਦਾ ਐਲਾਨ ਕੀਤਾ ਗਿਆ। ਇਹ ਡਰਾਅ 3 ਜੂਨ ਤੋਂ 9 ਜੂਨ ਵਿਚਕਾਰ ਐਲਾਨ ਕੀਤੇ ਗਏ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਸੂਬੇ ਦੀ। ਬ੍ਰਿਟਿਸ਼ ਕੋਲੰਬੀਆ ਸੂਬੇ ਵੱਲੋਂ 6 ਜੂਨ ਨੂੰ ਡਰਾਅ ਕੱਢਿਆ ਗਿਆ, ਜਿਸ ਵਿੱਚ 157 ਉਮੀਦਵਾਰਾਂ ਨੂੰ ਇਨਵੀਟੇਸ਼ਨ ਜਾਰੀ ਹੋਏ ਨੇ। ਇਹ ਸਾਰੇ ਉਮੀਦਵਾਰ ਸਕਿਲਡ ਵਰਕਰ ਅਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਦੇ ਨਾਲ ਜੁੜੇ ਹੋਏ ਸਨ। ਹਾਲ ਹੀ ਦੇ ਵਿੱਚ ਜੋ ਤਾਜ਼ਾ ਡਰਾਅ ਕੱਢਿਆ ਗਿਆ, ਇਸ ਵਿੱਚ 112 ਸਕਿਲਸ ਇਮੀਗ੍ਰੇਸ਼ਨ ਰਜਿਸਟ੍ਰੇਸ਼ਨ ਸਿਸਟਮ ਅਧੀਨ ਉਮੀਦਵਾਰਾਂ ਨੂੰ ਇਨਵੀਟੇਸ਼ਨ ਮਿਲੇ ਨੇ ਤੇ ਸਕੋਰ ਰਿਕੁਆਇਰਮੈਂਟ 90 ਦੀ ਰਹੀ। ontario ਪ੍ਰੋਵਿੰਸ ਦੀ ਗੱਲ ਕੀਤੀ ਜਾਵੇ ਤਾਂ 5 ਜੂਨ ਨੂੰ ontario ਨੇ ਪੀਐਨਪੀ ਡਰਾਅ ਕੱਢਿਆ, ਜਿੱਥੇ 278 ਨੋਟੀਫਿਕੇਸ਼ਨ ਜਾਰੀ ਕੀਤੇ ਗਏ। ਇਹ ਉਮੀਦਵਾਰ ਐਕਸਪ੍ਰੈਸ ਐਂਟਰੀ ਫ੍ਰੈਂਚ ਸਪੀਕਿੰਗ ਸਕਿਲਡ ਵਰਕਰ ਸਟਰੀਮ ਦੇ ਨਾਲ ਜੁੜੇ ਹੋਏ ਸਨ। ਇਸ ਤੋਂ ਇਲਾਵਾ ਸੂਬੇ ਤੋਂ ਆਈ ਜਾਣਕਾਰੀ ਮੁਤਾਬਕ ਇਸ ਸਟਰੀਮ ਤਹਿਤ 2 ਡਰਾਅ ਐਲਾਨ ਕੀਤੇ ਗਏ ਹਨ। ਸੂਬੇ ਵੱਲੋਂ ਇੱਕ ਹੋਰ ਡਰਾਅ ਕੱਢਿਆ ਗਿਆ, ਜਿਸ ਵਿੱਚ 139 ਉਮੀਦਵਾਰਾਂ ਦੀ ਕਿਸਮਤ ਝਾਕੀ ਹੈ। ਸਸਕੈਚੁਅਨ ਸੂਬੇ ਵੱਲੋਂ 8 ਜੂਨ ਨੂੰ ਡਰਾਅ ਕੱਢਿਆ ਗਿਆ, ਜਿਸ ਵਿੱਚ ਉਹਨਾਂ ਨੇ 500 ਉਮੀਦਵਾਰਾਂ ਨੂੰ ਸੱਦੇ ਜਾਰੀ ਕੀਤੇ ਗਏ। ਇਹ ਸਸਕੈਚੁਅਨ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਸੀ। ਇਸ ਤੋਂ ਇਲਾਵਾ ਦੱਸਿਆ ਗਿਆ ਕਿ ਆਕੂਪੇਸ਼ਨ ਇਨ ਡਿਮਾਂਡ ਸਟਰੀਮ ਅਧੀਨ 268 ਉਮੀਦਵਾਰਾਂ ਦੀ ਕਿਸਮਤ ਝਾਕੀ ਹੈ, ਜਿਨ੍ਹਾਂ ਨੂੰ ਸੱਦੇ ਜਾਰੀ ਕੀਤੇ ਗਏ। ਦੱਸ ਦਈਏ ਕਿ ਲਗਾਤਾਰ ਇਨ੍ਹਾਂ ਪ੍ਰੋਵਿੰਸਸ ਵੱਲੋਂ ਪੀਐਨਪੀ ਡਰਾਅ ਕੱਢੇ ਜਾ ਰਹੇ ਨੇ, ਜਿਸ ਵਿੱਚ ਉਮੀਦਵਾਰਾਂ ਨੂੰ ਇਨਵੀਟੇਸ਼ਨ ਹਾਸਿਲ ਹੋ ਰਹੇ ਨੇ ਤੇ ਹੁਣ ਤਾਜ਼ਾ ਡਰਾਅ 3 ਸੂਬਿਆਂ ਵੱਲੋਂ ਕੱਢੇ ਗਏ, ਜਿੱਥੇ ਕਈ ਉਮੀਦਵਾਰਾਂ ਦੀ ਕਿਸਮਤ ਝਾਕੀ ਹੈ। ਕੈਨੇਡਾ ਵੱਲੋਂ ਜਹਾਜ਼ ਜ਼ਬਤ ਕੀਤਾ ਗਿਆ। ਦਰਅਸਲ ਕੈਨੇਡਾ ਵੱਲੋਂ ਰੂਸੀ ਜਹਾਜ਼ ਨੂੰ ਜ਼ਬਤ ਕੀਤਾ ਗਿਆ, ਜੋ ਕਿ ਕੈਨੇਡਾ ਦੇ 에ਅਰਪੋਰਟ ਦੇ ਉੱਪਰ ਖੜਾ ਸੀ। ਕਾਫੀ ਲੰਬੇ ਸਮੇਂ ਤੋਂ ਇਹ ਜਹਾਜ਼ ਕੈਨੇਡਾ ਵਿੱਚ ਮੌਜੂਦ ਦੱਸਿਆ ਗਿਆ। ਹੁਣ ਕੈਨੇਡਾ ਨੇ ਜੋ ਰੂਸ ਖਿਲਾਫ ਕਾਰਵਾਈ ਕੀਤੀ ਹੈ, ਉਸ ਦਾ ਹੀ ਇਸ ਨੂੰ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ। ਕੈਨੇਡਾ ਸਰਕਾਰ ਵੱਲੋਂ ਰੂਸੀ ਜਹਾਜ਼ ਨੂੰ ਜ਼ਬਤ ਕੀਤਾ ਗਿਆ ਹੈ। ਇਹ ਜਹਾਜ਼ ਟੋਰਾਂਟੋ ਦੇ ਪੀਅਰਸਨ 에ਅਰਪੋਰਟ ਤੇ ਖੜਾ ਸੀ। ਜੀ ਹਾਂ, ਕੈਨੇਡਾ ਨੇ ਟੋਰਾਂਟੋ ਪੀਅਰਸਨ 에ਅਰਪੋਰਟ ਤੇ ਖੜੇ ਇੱਕ ਰੂਸੀ ਕਾਰਗੋ ਜਹਾਜ਼ ਨੂੰ ਜ਼ਬਤ ਕਰ ਲਿਆ। ਇਹ ਜਹਾਜ਼ ਪਿਛਲੇ ਸਾਲ ਤੋਂ ਯੂਕਰੇਨ ਵਿੱਚ ਯੁੱਧ ਸ਼ੁਰੂ ਹੋਣ ਤੋਂ ਬਾਅਦ ਪੀਅਰਸਨ 에ਅਰਪੋਰਟ ਤੇ ਖੜਾ ਸੀ। ਸ਼ਨੀਵਾਰ ਨੂੰ ਕੈਨੇਡਾ ਦੀ ਵਿਦੇਸ਼ ਮੰਤਰੀ ਨੇ ਕਿਹਾ ਕਿ ਐਨੋਟੋਵ 124 ਜਹਾਜ਼ 에ਅਰਲਾਈਨਸ ਅਤੇ ਵੋਗਡਾ ਗਰੁੱਪ ਦੀ ਮਲਕੀਅਤ ਹੈ ਤੇ ਇਹ ਉਹ ਸੰਸਥਾ ਹਨ ਜਿਨ੍ਹਾਂ ਖਿਲਾਫ ਰੂਸੀ ਰਾਸ਼ਟਰਪਤੀ ਪੁਤਿਨ ਦੇ ਨਾਲ ਨੇੜਤਾ ਹੋਣ ਕਾਰਨ ਕੈਨੇਡਾ ਨੇ ਹਾਲ ਹੀ ਵਿੱਚ ਪਾਬੰਦੀ ਲਗਾਉਣ ਦਾ ਐਲਾਨ ਕੀਤਾ। ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਵਿੱਚ ਦੱਸਿਆ ਗਿਆ ਕਿ ਇਸ ਮਹੱਤਵਪੂਰਨ ਸੰਪਤੀ ਨੂੰ ਜ਼ਬਤ ਕਰਨਾ ਕੈਨੇਡਾ ਸਰਕਾਰ ਦੀ ਸੰਪਤੀ ਜ਼ਬਤ ਕਰਨ ਦੀ ਵਿਵਸਥਾ ਦੇ ਤਹਿਤ ਕਾਰਵਾਈ ਦਾ ਪਹਿਲਾ ਕਦਮ ਹੈ ਤੇ ਇਸ ਨੂੰ ਰੂਸ ਦੇ ਵਾਧੂ ਦਬਾਅ ਪਾਉਣ ਲਈ ਤਿਆਰ ਕੀਤਾ ਗਿਆ ਹੈ, ਤਾਂ ਜੋ ਯੂਕਰੇਨ ਦੇ ਖਿਲਾਫ ਰੂਸ ਦੀ ਗੈਰ ਕਾਨੂੰਨੀ ਜੰਗ ਨੂੰ ਰੋਕਿਆ ਜਾ ਸਕੇ ਤੇ ਇਸ ਦੀ ਆਰਥਿਕ ਪ੍ਰਣਾਲੀ ਨੂੰ ਢਾਹ ਲਾ ਕੇ ਇਸ ਦੇ ਸਰੋਤਾਂ ਨੂੰ ਸੀਮਤ ਕੀਤਾ ਜਾ ਸਕੇ। ਇਸ ਬਾਰੇ ਸਰਕਾਰ ਦਾ ਕਹਿਣਾ ਹੈ ਕਿ ਹਵਾਈ ਜਹਾਜ਼ ਦਾ ਪ੍ਰਬੰਧਨ ਫੈਡਰਲ ਕਾਨੂੰਨ ਦੇ ਮੁਤਾਬਕ ਕੀਤਾ ਜਾਵੇਗਾ ਅਤੇ ਸਰਕਾਰ ਯੂਕਰੇਨ ਦੀ ਸਰਕਾਰ ਨਾਲ ਇਹ ਨਿਰਧਾਰਿਤ ਕਰਨ ਵਾਸਤੇ ਕੰਮ ਕਰੇਗੀ ਕਿ ਮਨੁੱਖੀ ਅਧਿਕਾਰਾਂ ਦੇ ਘਾਣ ਦੇ ਪੀੜਤਾਂ ਨੂੰ ਮੁਆਵਜ਼ਾ ਦੇਣ ਜਾਂ ਫਿਰ ਦੇਸ਼ ਦੇ ਪੁਨਰ ਨਿਰਮਾਣ ਵਿੱਚ ਮਦਦ ਵਾਸਤੇ ਇਸ ਸੰਪਤੀ ਦੀ ਮੁੜ ਵੰਡ ਕਿਵੇਂ ਕੀਤੀ ਜਾ ਸਕਦੀ ਹੈ। ਇਹ ਰੂਸੀ ਜਹਾਜ਼ ਕੋਵਿਡ-19 ਦੀਆਂ ਰੈਪਿਡ ਟੈਸਟ ਕਿਟਸ ਡਿਲੀਵਰ ਕਰਨ ਕੈਨੇਡਾ ਆਇਆ ਸੀ ਤੇ ਫਰਵਰੀ 2022 ਤੋਂ ਇਹ ਪੀਅਰਸਨ 에ਅਰਪੋਰਟ ਤੇ ਖੜਾ ਹੈ। ਇਸ ਜਹਾਜ਼ ਦੇ ਕੈਨੇਡਾ ਪਹੁੰਚਣ ਦੇ ਕੁਝ ਘੰਟਿਆਂ ਬਾਅਦ ਹੀ ਯੂਕਰੇਨ ਉੱਪਰ ਰੂਸੀ ਹਮਲੇ ਦੇ ਜਵਾਬ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਨੇ ਐਲਾਨ ਕੀਤਾ ਕਿ ਕੈਨੇਡਾ ਸਾਰੇ ਰੂਸੀ ਜਹਾਜ਼ਾਂ ਵਾਸਤੇ ਆਪਣੀ 에ਅਰ ਸਪੇਸ ਨੂੰ ਬੰਦ ਕਰ ਰਿਹਾ ਹੈ। ਵਿਦੇਸ਼ ਮੰਤਰੀ ਨੇ ਕਿਹਾ ਕਿ ਅੱਜ ਕੈਨੇਡਾ ਰੂਸੀ ਸ਼ਾਸਨ ਨੂੰ ਸਪਸ਼ਟ ਸੰਦੇਸ਼ ਭੇਜ ਰਿਹਾ ਹੈ ਕਿ ਰੂਸ ਦੀ ਹਮਲਾਵਰ ਜੰਗ ਦਾ ਸਮਰਥਨ ਕਰਨ ਅਤੇ ਇਸ ਤੋਂ ਲਾਭ ਉਠਾਉਣ ਵਾਲਿਆਂ ਲਈ ਲੁਕਣ ਵਾਸਤੇ ਕੋਈ ਥਾਂ ਨਹੀਂ ਬਚੇਗੀ। ਕੈਨੇਡਾ ਪਹਿਲੇ ਦਿਨ ਤੋਂ ਹੀ ਯੂਕਰੇਨ ਦੀ ਆਜ਼ਾਦੀ ਦੀ ਲੜਾਈ ਦਾ ਸਮਰਥਨ ਕਰ ਰਿਹਾ ਹੈ ਤੇ ਅਸੀਂ
ਉਹਨਾਂ ਦੇ ਪੁਨਰ ਨਿਰਮਾਣ ਦੇ ਯਤਨਾਂ ਵਿੱਚ ਮਦਦ ਲਈ ਮੌਜੂਦ ਰਹਾਂਗੇ। ਮੂਲ ਨਿਵਾਸੀ ਔਰਤ ਨੂੰ ਸਨਮਾਨ ਦਿੱਤਾ ਗਿਆ, ਜਿਸ ਵਾਸਤੇ ਡਾਕ ਟਿਕਟ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਮੂਲ ਨਿਵਾਸੀ ਔਰਤ ਇਹ ਇੱਕ ਅਜਿਹੀ ਪਹਿਲੀ ਔਰਤ ਸੀ ਜੋ ਕਿ ਕਿਸੇ ਪ੍ਰਦੇਸ਼ ਜਾਂ ਫਿਰ ਸੂਬੇ ਦੀ ਪ੍ਰੀਮੀਅਰ ਬਣੀ। ਹੁਣ ਅਜਿਹੇ ਦੇ ਵਿੱਚ ਇਸ ਨਾਲ ਜੁੜੀ ਕੀ ਅਪਡੇਟ ਹੈ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਕੈਨੇਡਾ 'ਚ ਪ੍ਰੀਮੀਅਰ ਬਣਨ ਵਾਲੀ ਪਹਿਲੀ ਮੂਲ ਨਿਵਾਸੀ ਔਰਤ ਦੇ ਸਨਮਾਨ ਵਿੱਚ ਨਵੀਂ ਡਾਕ ਟਿਕਟ ਜਾਰੀ ਕੀਤੀ ਗਈ ਹੈ। ਜੀ ਹਾਂ, ਕੈਨੇਡਾ ਅੰਦਰ ਕਿਸੇ ਸੂਬੇ ਜਾਂ ਫਿਰ ਪ੍ਰਦੇਸ਼ ਦੀ ਅਗਵਾਈ ਕਰਨ ਵਾਲੀ ਪਹਿਲੀ ਮੂਲ ਨਿਵਾਸੀ ਔਰਤ ਨੂੰ ਇੱਕ ਨਵੀਂ ਸਟੈਂਪ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਉਸਨੇ ਕੈਨੇਡਾ ਦੇ ਪੱਛਮੀ ਆਰਕਟਿਕ ਖੇਤਰ ਵਿੱਚ ਆਪਣੇ ਭਾਈਚਾਰੇ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਲੀ ਲੀਡਰ ਨੈਨੀ ਦੇ ਸਨਮਾਨ ਵਿੱਚ ਇੱਕ ਡਾਕ ਟਿਕਟ ਜਾਰੀ ਕੀਤੀ ਹੈ। ਨੈਨੀ ਕੈਨੇਡਾ ਵਿੱਚ ਕਿਸੇ ਸੂਬੇ ਜਾਂ ਪ੍ਰਦੇਸ਼ ਦੀ ਪ੍ਰੀਮੀਅਰ ਬਣਨ ਵਾਲੀ ਪਹਿਲੀ ਮੂਲ ਨਿਵਾਸੀ ਔਰਤ ਹੈ। 1991 ਤੋਂ 1995 ਤੱਕ ਉਹ ਨਾਰਥ ਵੈਸਟ ਟੈਰੀਟਰੀਜ਼ ਦੀ ਪ੍ਰੀਮੀਅਰ ਰਹੀ। ਕੈਨੇਡਾ ਪੋਸਟ ਨੇ ਇੱਕ ਬਿਆਨ ਵਿੱਚ ਕਿਹਾ ਕਿ ਨੈਨੀ ਮੂਲ ਨਿਵਾਸੀ ਲੋਕਾਂ ਦੇ ਸਵੈ ਨਿਰਣੇ ਦੇ ਅਧਿਕਾਰ ਅਤੇ ਇਕੁਇਟ ਮੂਲ ਨਿਵਾਸੀਆਂ ਦੇ ਸ਼ਕਤੀਕਰਨ ਦੀ ਲੜਾਈ ਵਿੱਚ ਮਹੱਤਵਪੂਰਨ ਯੋਗਦਾਨ ਵਾਸਤੇ ਜਾਣੀ ਜਾਂਦੀ ਹੈ। ਕੈਨੇਡਾ ਪੋਸਟ ਮੁਤਾਬਕ ਇਹ ਡਾਕ ਟਿਕਟ 21 ਜੂਨ ਨੂੰ ਜਾਰੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਦੀ ਮੂਲ ਨਿਵਾਸੀ ਲੀਡਰ ਜਾਰਜ ਮੈਨੂਅਲ ਅਤੇ ਐਲਬਰਟਾ ਦੀ ਮੂਲ ਨਿਵਾਸੀ ਲੀਡਰ ਥੈਲਮਾ ਦੇ ਸਨਮਾਨ ਵਿੱਚ ਵੀ ਡਾਕ ਟਿਕਟ ਜਾਰੀ ਕੀਤੀ ਜਾਣਗੀਆਂ। ਅਮਰੀਕਾ ਮੈਕਸੀਕੋ ਬਾਰਡਰ ਦੇ ਨਾਲ ਜੁੜੀ ਹੋਈ ਅਪਡੇਟ ਸਾਹਮਣੇ ਆਈ ਹੈ, ਜਿੱਥੇ ਦੱਸਿਆ ਗਿਆ ਕਿ ਕੁਝ ਮਾਈਗ੍ਰੈਂਟਸ ਧੋਖੇ ਦਾ ਸ਼ਿਕਾਰ ਹੋ ਰਹੇ ਨੇ। ਇੱਕ ਐਪ ਲਿਆਂਦੀ ਗਈ ਜਿਸ ਰਾਹੀਂ ਅਪਾਇੰਟਮੈਂਟ ਲੈਣੀ ਜ਼ਰੂਰੀ ਹੁੰਦੀ ਹੈ, ਪਰ ਇਹ ਵੀ ਅਪਡੇਟਸ ਸਾਹਮਣੇ ਆ ਰਹੀਆਂ ਨੇ ਕਿ ਕਈਆਂ ਨੂੰ ਇਸ ਕਾਰਨ ਧੋਖੇ ਦਾ ਵੀ ਸ਼ਿਕਾਰ ਬਣਾਇਆ ਗਿਆ। ਅਮਰੀਕਾ ਮੈਕਸੀਕੋ ਬਾਰਡਰ ਪਾਰ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਆਉਣ ਵਾਲਿਆਂ ਦੇ ਸੰਬੰਧ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਜਿਸ ਐਪ ਦੇ ਰਾਹੀਂ ਅਸਾਈਲਮ ਦੀ ਅਪਾਇੰਟਮੈਂਟ ਲਈ ਜਾਂਦੀ ਸੀ, ਹੁਣ ਉਸ ਐਪ ਨੂੰ ਬੰਦ ਕੀਤਾ ਜਾ ਰਿਹਾ ਹੈ। ਜੀ ਹਾਂ, ਬਾਈਡਨ ਪ੍ਰਸ਼ਾਸਨ ਵੱਲੋਂ ਮੋਬਾਈਲ ਐਪ ਅਪਾਇੰਟਮੈਂਟਸ ਨੂੰ ਬੰਦ ਕਰ ਦਿੱਤਾ ਗਿਆ ਹੈ। ਅਜਿਹਾ ਟੈਕਸਸ ਬਾਰਡਰ ਤੋਂ ਦਾਖਲ ਹੋਣ ਵਾਲਿਆਂ ਦੇ ਲਈ ਕੀਤਾ ਗਿਆ। ਇਸ ਦਾ ਕਾਰਨ ਬਾਈਡਨ ਪ੍ਰਸ਼ਾਸਨ ਵੱਲੋਂ ਸਾਂਝਾ ਕੀਤਾ ਗਿਆ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਮੈਕਸੀਕੋ ਦੇ ਕੁਝ ਸ਼ਹਿਰਾਂ ਦੇ ਵਿੱਚ ਮਾਈਗ੍ਰੈਂਟਸ ਤੋਂ ਐਪ ਦੇ ਨਾਮ ਤੇ ਵਸੂਲੀ ਕੀਤੀ ਜਾ ਰਹੀ ਸੀ। ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੂੰ ਪਤਾ ਚੱਲੀਆਂ ਤਾਂ ਬਾਈਡਨ ਪ੍ਰਸ਼ਾਸਨ ਨੇ ਇੱਕ ਕਦਮ ਚੁੱਕਿਆ ਹੈ। ਯੂਐਸ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਵੱਲੋਂ ਇਸ ਫੈਸਲੇ ਦੇ ਸੰਬੰਧ ਦੇ ਵਿੱਚ ਕੋਈ ਵੀ ਅਪਡੇਟ ਜਾਰੀ ਨਹੀਂ ਕੀਤੀ ਗਈ। ਉਹਨਾਂ ਵੱਲੋਂ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਆਖਿਰਕਾਰ ਉਹਨਾਂ ਨੇ ਨਵੀਆਂ ਅਪਾਇੰਟਮੈਂਟਸ ਨੂੰ ਲੈਣਾ ਕਿਉਂ ਬੰਦ ਕਰ ਦਿੱਤਾ ਹੈ। ਕੁਝ ਅਸਾਈਲਮ ਸੀਕਰਸ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਨੂੰ ਅਪਾਇੰਟਮੈਂਟ ਸੰਬੰਧੀ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ। ਉਹਨਾਂ ਤੋਂ ਪੈਸੇ ਵੀ ਮੰਗੇ ਜਾ ਰਹੇ ਸਨ ਤੇ ਜੇਕਰ ਉਹ ਪੈਸੇ ਨਹੀਂ ਦਿੰਦੇ ਤਾਂ ਫਿਰ ਉਹਨਾਂ ਨੂੰ ਇਹ ਧਮਕੀ ਦਿੱਤੀ ਜਾਂਦੀ ਸੀ ਕਿ ਉਹਨਾਂ ਦੀ ਅਪਾਇੰਟਮੈਂਟ ਨੂੰ ਰੱਦ ਕਰ ਦਿੱਤਾ ਜਾਵੇਗਾ। ਤਾਜ਼ਾ ਜਾਣਕਾਰੀ ਮੁਤਾਬਕ ਕਈ ਅਸਾਈਲਮ ਸੀਕਰਸ ਅਜੇ ਵੀ ਮੈਕਸੀਕੋ ਦੇ ਵਿੱਚ ਫਸੇ ਹੋਏ ਹਨ। ਉਹਨਾਂ ਵੱਲੋਂ ਆਪਣੀ ਅਪਾਇੰਟਮੈਂਟ ਦੀ ਉਡੀਕ ਕੀਤੀ ਜਾ ਰਹੀ ਹੈ। ਦੱਸ ਦਈਏ ਕਿ 11 ਮਈ ਤੋਂ ਟਾਈਟਲ 42 ਨੂੰ ਖਤਮ ਕਰਕੇ ਬਾਰਡਰ ਦੇ ਉੱਪਰ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ, ਜਿਸ ਰਾਹੀਂ ਬਾਈਡਨ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਹੁਣ ਦਾਖਲ ਹੋਣ ਵਾਲਿਆਂ ਦੇ ਲਈ ਇੱਕ ਐਪ ਦੇ ਰਾਹੀਂ ਅਪਾਇੰਟਮੈਂਟ ਲੈਣੀ ਜ਼ਰੂਰੀ ਹੈ। ਪਿੱਛੇ ਜੇ ਇਹ ਅਪਡੇਟਸ ਵੀ ਸਾਹਮਣੇ ਆ ਰਹੀਆਂ ਸਨ ਕਿ ਐਪ ਕੰਮ ਨਹੀਂ ਕਰਦੀ ਤੇ ਹੁਣ ਇਸ ਬਾਰੇ ਤਾਜ਼ਾ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਐਪ ਨੂੰ ਬੰਦ ਕੀਤਾ ਜਾ ਰਿਹਾ ਹੈ। ਫਿਲਹਾਲ ਇਸ ਬਾਰੇ ਅਗਲੇ ਦਿਨਾਂ ਦੇ ਵਿੱਚ ਵਧੇਰੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਐਨਡੀਪੀ ਮੈਂਬਰ ਪਾਰਲੀਮੈਂਟ ਵੱਲੋਂ ਖਾਸ ਮੰਗ ਕੀਤੀ ਗਈ ਜੋ ਕਿ ਇੰਡੀਜੀਅਸ ਫੋਰਸਿਸ ਦੇ ਨਾਲ ਜੁੜੀ ਹੋਈ ਹੈ। ਉਹਨਾਂ ਵੱਲੋਂ ਇਸ ਬਾਰੇ ਖਾਸ ਅਪਡੇਟ ਨਿਊਜ਼ ਕਾਨਫਰੰਸ ਦੇ ਵਿੱਚ ਸਾਂਝੀ ਕੀਤੀ। ਐਨਡੀਪੀ ਐਮਪੀਜ਼ ਵੱਲੋਂ ਖਾਸ ਮੰਗ ਕੀਤੀ ਜਾ ਰਹੀ ਹੈ ਜੋ ਕਿ ਇੰਡੀਜੀਅਸ ਪੁਲਿਸ ਫੋਰਸਿਸ ਨਾਲ ਜੁੜੀ ਹੋਈ ਹੈ। ਨਿਊਜ਼ ਕਾਨਫਰੰਸ ਦੌਰਾਨ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਨਿਊਜ਼ ਕਾਨਫਰੰਸ ਦਾ ਆਯੋਜਨ ਪਾਰਲੀਮੈਂਟ ਹਿਲ ਤੇ ਕੀਤਾ ਗਿਆ ਸੀ, ਜਿੱਥੇ ਐਨਡੀਪੀ ਮੈਂਬਰ ਪਾਰਲੀਮੈਂਟ ਕੈਰਲ ਖਾਸ ਜਾਣਕਾਰੀ ਸਾਂਝੀ ਕਰਦੇ ਹੋਏ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਹੈ ਕਿ ਇੰਡੀਜੀਅਸ ਪੁਲਿਸ ਫੋਰਸਿਸ ਵਾਸਤੇ ਫੇਅਰ ਬਾਰਗੇਨਿੰਗ ਹੋਣੀ ਚਾਹੀਦੀ ਹੈ। The Indigenous critic for the NDP. I have Julian Faulkner, who's the legal counsel to the Indigenous Police Chiefs of Ontario, James Killing, Chief of UCCM Anishinaabeg Police Service, Jeff Sky, from the Anishinaabeg Police Service, and Kai Lu, who's the president of the Indigenous Police Chiefs of Ontario and Chief of Police of Treaty 3 Police Service. For the past month, I have been raising the issue of Indigenous policing in Northern Ontario,
is affecting 45 communities and more than 30,000 people. The fact that the contract has not been renewed since March 31st, ended March 31st and hasn't been renewed, as well as this is leaving more than 30,000 people in those Indigenous communities without police service. And it will leave them without police service come the end of June, because that's when the funding that they've been using up is going to expire for them. So grave concerns with the fact that there doesn't appear to be a plan in place, that if there is no contract negotiated by then, what happens? One would think that should have been first and foremost put forward to ensure that policing would actually continue. But more importantly, I think it's the fact that we are here because a contract for Indigenous policing, no other police force in Canada would be left without a contract while they're negotiating. And so this is very concerning, and the fact that the Canadian Human Rights Tribunal has already ruled twice that the government is actually discriminating against Indigenous policing. So ਸਾਲ 2020 ਦੇ ਵਿੱਚ ਇੱਕ ਫਲਾਈਟ ਦੇ ਨਾਲ ਘਟਨਾ ਵਾਪਰੀ ਸੀ, ਜਿਸ ਦਾ ਹੁਣ ਜ਼ਿਕਰ ਕੀਤਾ ਗਿਆ ਹੈ। ਕੈਨੇਡਾ ਦੇ ਵਿੱਚ ਨਿਊਜ਼ ਕਾਨਫਰੰਸ ਦੌਰਾਨ ਇਸ ਗੱਲ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਈਰਾਨੀਅਨ ਕੈਨੇਡੀਅਨ ਕਮਿਊਨਿਟੀ ਵੱਲੋਂ ਖਾਸ ਵਿਚਾਰ ਸਾਂਝੇ ਕੀਤੇ ਗਏ, ਜੋ ਕਿ ਫਲਾਈਟ PS 752 ਦੇ ਨਾਲ ਜੁੜੇ ਹੋਏ ਸਨ। ਨਿਊਜ਼ ਕਾਨਫਰੰਸ ਦੌਰਾਨ ਇੱਥੇ ਮੈਂਬਰਸ ਆਪਣਾ ਪੱਖ ਰੱਖਦੇ ਹੋਏ ਦਿਖਾਈ ਦਿੱਤੇ। ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। Today marks 1,250 days since the IRGC murdered 176 people on board flight PS 752. Among the passengers were 55 Canadian citizens, 30 permanent residents, including Mirzad's son Arad, and one of my friends, Amin. It's been 1,827 days since the House of Commons passed on June 12, 2018 motion sponsored by Garnet, calling on the government to designate the IRGC as a terrorist entity under the Criminal Code of Canada. And just 3 days ago, on Friday, June 9th, the Senate also passed a motion to designate the IRGC as a foreign terrorist organization. Yesterday marked the second rally on Parliament Hill where Iranian Canadians came to Ottawa to demand that the government honor the Prime Minister's promise to Mirzad that the IRGC be designated as a terrorist organization. The US has already done so, and people don't understand why it is that Canada does not. So without further ado, over to you, Garnet. Thank you so much, Kevin, and thank you to all of you, and especially the family members and community members who are here. 5 years ago, I put forward a motion in Parliament to recognize the IRGC as a terrorist organization. Of course, this was before many of the more recent events that have brought the horrific crimes of this regime to the attention of more Canadians. This was before the downing of Flight PS 752. This was before the murder of Mahsa Amini that touched off the women life freedom movement. It was clear at that time, as it is even more clear today, that this organization is responsible for causing and fomenting violence and terror throughout the region and throughout the world, and that Canada must respond proportionately by recognizing the IRGC as a terrorist organization. We need to complete that recognition in order to shut down their operations in Canada. ਪਬਲਿਕ ਸਰਵੈਂਟਸ ਦੇ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਸਰਵੇ ਦਾ ਜ਼ਿਕਰ ਕੀਤਾ ਗਿਆ। ਨਿਊਜ਼ ਕਾਨਫਰੰਸ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਗੱਲ ਕੀਤੀ ਗਈ ਹੈ। ਪ੍ਰੋਫੈਸ਼ਨਲ ਇੰਸਟੀਚਿਊਟ ਆਫ ਪਬਲਿਕ ਸਰਵਿਸ ਆਫ ਕੈਨੇਡਾ ਦੀ ਪ੍ਰੈਜ਼ੀਡੈਂਟ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਪਬਲਿਕ ਸਰਵਿਸ ਦਾ ਜ਼ਿਕਰ ਕੀਤਾ ਹੈ। ਇੱਕ ਸਰਵੇ ਦੇ ਰਿਜ਼ਲਟ ਵੀ ਉਹਨਾਂ ਵੱਲੋਂ ਜਨਤਕ ਕੀਤੇ ਗਏ। ਇਸ ਮੌਕੇ ਦੇ ਉੱਪਰ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। I want to start by acknowledging that our office, where we are today, stands on the unceded, unsurrendered traditional territory of the Anishinaabe Algonquin people, and to say that PIPS recognizes the role that the labor movement has in reconciliation. Today is the first day of National Public Service Week, a time meant to recognize and value the services rendered by the Federal Public Service. Unfortunately, many public servants are not feeling especially valued right now. 3 years ago, our members scrambled to set up remote workstations in their homes while also navigating personal and global impacts of the deadly pandemic. Without missing a beat, we created a steady rollout
of the CERB benefit, created mass testing methods, developed life-saving vaccines, and managed risky outbreaks. We rose to this challenge like we rise to every challenge because we're proud public service professionals, and that's what we do. On National Public Service Week and every week. In December of last year, these hardworking employees, our members, were abruptly ordered back to the office by an employer who had previously made commitments to continue consulting with unions and implementing tailored plans for each department. It's been 6 months since then. So the Institute surveyed our members, more than 72,000 of them, to learn the impacts of this hastily implemented policy and what it is having on public service employees, the services they deliver, and to the Canadians that they serve. ਪਾਰਕਿੰਗ ਲਾਟ ਵਿੱਚ ਗੋਲੀਆਂ ਲੱਗਣ ਕਾਰਨ ਕੁਝ ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਕਲੱਬ ਦੇ ਬਾਹਰ ਗੋਲੀਆਂ ਚੱਲੀਆਂ। ਹਿਊਸਟਨ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਲੱਬ ਦੇ ਬਾਹਰ ਗੋਲੀਆਂ ਲੱਗੀਆਂ। ਪਾਰਕਿੰਗ ਲਾਟ ਦੇ ਵਿੱਚ 6 ਜਣਿਆਂ ਨੂੰ ਗੋਲੀ ਮਾਰੀ ਗਈ ਹੈ। ਪੁਲਿਸ ਅਧਿਕਾਰੀ ਮਾਮਲੇ ਦੀ ਜਾਂਚ ਕਰ ਰਹੇ ਹਨ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਿਸੇ ਵੱਲੋਂ ਪਾਰਕਿੰਗ ਲਾਟ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ ਜਿੱਥੇ 6 ਜਣਿਆਂ ਨੂੰ ਗੋਲੀ ਲੱਗੀ ਤੇ ਉਹ ਜ਼ਖਮੀ ਹੋਏ ਨੇ। ਪੁਲਿਸ ਅਧਿਕਾਰੀਆਂ ਵੱਲੋਂ ਇਸ ਮਾਮਲੇ ਦੀ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਪਾਰਕਿੰਗ ਲਾਟ ਵਿੱਚ ਉਸ ਵੇਲੇ ਗੋਲੀਆਂ ਚੱਲੀਆਂ। ਪਹਿਲਾਂ ਕਲੱਬ ਦੇ ਵਿੱਚ ਕੁਝ ਗੜਬੜ ਦਾ ਮਾਹੌਲ ਬਣਿਆ ਸੀ। ਉਹਨਾਂ ਦਾ ਕਹਿਣਾ ਹੈ ਕਿ 6 ਜਣੇ ਗੰਭੀਰ ਹਾਲਤ ਦੇ ਵਿੱਚ ਨੇ ਜਿਨ੍ਹਾਂ ਦੀ ਐਮਰਜੈਂਸੀ ਸਰਜਰੀ ਕੀਤੀ ਜਾ ਰਹੀ ਹੈ। ਇਸ ਘਟਨਾ ਦੇ ਨਾਲ ਜੁੜੇ ਹੋਏ ਸਸਪੈਕਟ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ ਤੇ ਵੀਡੀਓ ਵੀ ਜਾਂਚੀ ਪੜਤਾਲੀ ਜਾ ਰਹੀ ਹੈ। ਫਿਲਹਾਲ ਪੀੜਤਾਂ ਦੇ ਨਾਮ ਵੀ ਨਹੀਂ ਦੱਸੇ ਗਏ। ਪੁਲਿਸ ਅਧਿਕਾਰੀਆਂ ਵੱਲੋਂ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਅਗਲੀ ਅਪਡੇਟ ਜਾਰੀ ਕੀਤੀ ਜਾਵੇਗੀ। ਫਿਲਹਾਲ ਉਨ੍ਹਾਂ ਵੱਲੋਂ ਇਨ੍ਹਾਂ तमाम ਗੱਲਾਂ ਦੀ ਹੀ ਸਾਂਝ ਪਾਈ ਗਈ ਹੈ। ਫਲਾਈਟ ਦੇ ਵਿੱਚ ਬੱਚੇ ਵੱਲੋਂ ਦਮ ਤੋੜਿਆ ਗਿਆ। ਇਸ ਬੱਚੇ ਦੀ ਉਮਰ 11 ਸਾਲ ਦੇ ਕਰੀਬ ਦੱਸੀ ਗਈ। ਪਹਿਲਾਂ ਹੀ ਬੱਚਾ ਜਹਾਜ਼ ਦੇ ਵਿੱਚ ਬੇਹੋਸ਼ ਹੋਇਆ ਤੇ ਬਾਅਦ ਦੇ ਵਿੱਚ ਉਸਦੀ ਜਾਨ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਬੱਚਾ ਅਮਰੀਕਾ ਦੇ ਨਾਲ ਸੰਬੰਧਿਤ ਦੱਸਿਆ ਗਿਆ। ਫਲਾਈਟ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ 11 ਸਾਲਾ ਬੱਚੇ ਦੀ ਜਾਨ ਚਲੀ ਗਈ ਹੈ। ਇਹ ਫਲਾਈਟ ਇਸਤਾਨਬੁਲ ਤੋਂ ਨਿਊਯਾਰਕ ਜਾ ਰਹੀ ਸੀ। ਜੀ ਹਾਂ, ਇਸਤਾਨਬੁਲ ਤੋਂ ਅਮਰੀਕਾ ਦੀ ਨਿਊਯਾਰਕ ਵਿੱਚ ਜਾ ਰਹੀ ਤੁਰਕੀ 에ਅਰਲਾਈਨਸ ਦੀ ਫਲਾਈਟ ਵਿੱਚ ਇੱਕ ਘਟਨਾ ਵਾਪਰੀ ਹੈ। ਇਸ ਫਲਾਈਟ ਵਿੱਚ ਇੱਕ ਬੱਚਾ ਬੇਹੋਸ਼ ਹੋ ਗਿਆ ਜਿਸ ਦੀ ਉਮਰ 11 ਸਾਲ ਦੇ ਕਰੀਬ ਦੱਸੀ ਗਈ ਤੇ ਉਸ ਦੀ ਜਾਨ ਚਲੀ ਗਈ। ਦੱਸਿਆ ਜਾ ਰਿਹਾ ਕਿ ਇਸ ਫਲਾਈਟ ਨੇ ਸਵੇਰੇ ਇਸਤਾਨਬੁਲ ਤੋਂ ਉਡਾਨ ਭਰੀ ਸੀ। ਬੱਚੇ ਦੇ ਬੇਹੋਸ਼ ਹੋਣ ਤੋਂ ਬਾਅਦ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ। ਫਲਾਈਟ ਦੀ ਲੈਂਡ ਹੋਣ ਤੋਂ ਪਹਿਲਾਂ ਹੀ ਡਾਕਟਰਾਂ ਦੀ ਟੀਮ 에ਅਰਪੋਰਟ ਤੇ ਮੌਜੂਦ ਸੀ ਜੋ ਫਲਾਈਟ ਦੇ ਲੈਂਡ ਹੁੰਦੇ ਹੀ ਬੱਚੇ ਨੂੰ ਦੇਖਣ ਵਾਸਤੇ ਪਹੁੰਚ ਗਏ। ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਬੱਚੇ ਨੂੰ ਬਚਾਇਆ ਨਹੀਂ ਜਾ ਸਕਿਆ। ਫਲਾਈਟ ਨੇ ਸਥਾਨਕ ਸਮੇਂ ਮੁਤਾਬਕ 8:56 ਤੇ ਇਸਤਾਨਬੁਲ ਹਵਾਈ ਅੱਡੇ ਤੋਂ ਉਡਾਨ ਭਰੀ ਸੀ। ਇਸ ਤੋਂ ਬਾਅਦ ਬੱਚਾ ਬਿਮਾਰ ਹੋ ਗਿਆ। ਖਬਰਾਂ ਮੁਤਾਬਕ ਮ੍ਰਿਤਕ ਬੱਚਾ ਅਮਰੀਕਾ ਦਾ ਰਹਿਣ ਵਾਲਾ ਸੀ ਜੋ ਆਪਣੇ ਪਰਿਵਾਰ ਨਾਲ ਫਲਾਈਟ ਵਿੱਚ ਮੌਜੂਦ ਸੀ। ਫਿਲਹਾਲ ਇਸ ਸੰਬੰਧੀ ਵਧੇਰੇ ਜਾਂਚ ਪੜਤਾਲ ਜਾਰੀ ਹੈ। ਅਮਰੀਕਾ ਮੈਕਸੀਕੋ ਬਾਰਡਰ ਨੂੰ ਲੈ ਕੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੱਡਾ ਬਿਆਨ ਸਾਹਮਣੇ ਆਇਆ ਜਿੱਥੇ ਉਹਨਾਂ ਨੇ ਆਪਣੀਆਂ ਤੇ ਬਾਈਡਨ ਪ੍ਰਸ਼ਾਸਨ ਦੀਆਂ ਪਾਲਿਸੀਜ਼ ਦਾ ਜ਼ਿਕਰ ਕੀਤਾ। ਬਾਈਡਨ ਪ੍ਰਸ਼ਾਸਨ ਦੇ ਉੱਪਰ ਉਹ ਨਿਸ਼ਾਨਾ ਸਾਧਦੇ ਹੋਏ ਦਿਖਾਈ ਦਿੱਤੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਦੇ ਉੱਪਰ ਸ਼ਬਦੀ ਹਮਲੇ ਕੀਤੇ ਨੇ। ਰਾਸ਼ਟਰਪਤੀ ਬਾਈਡਨ ਦੀ ਪਾਲਿਸੀ ਦੇ ਖਿਲਾਫ ਬੋਲਦੇ ਹੋਏ ਟਰੰਪ ਦਿਖਾਈ ਦਿੱਤੇ। ਦਰਅਸਲ ਉਹ ਜਾਰਜੀਆ ਦੇ ਵਿੱਚ ਪਹੁੰਚੇ ਹੋਏ ਸਨ ਜਿੱਥੇ ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਬਾਈਡਨ ਦੀ ਪਾਲਿਸੀ ਦਾ ਜ਼ਿਕਰ ਕੀਤਾ। ਇਹ ਪਾਲਿਸੀ ਬਾਰਡਰ ਦੇ ਨਾਲ ਜੁੜੀ ਹੋਈ ਹੈ ਜਿੱਥੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਬਾਰਡਰ ਦੇ ਸੰਬੰਧ ਦੇ ਵਿੱਚ ਜੋ ਬਾਈਡਨ ਪ੍ਰਸ਼ਾਸਨ ਨੇ ਕਦਮ ਚੁੱਕੇ ਨੇ ਉਹ ਗਲਤ ਹਨ। ਤੇ ਨਾਲ ਹੀ ਟਰੰਪ ਨੇ ਕਿਹਾ ਕਿ ਜੋ ਟਾਈਟਲ 42 ਹੈ ਜੋ ਉਹਨਾਂ ਦੀ ਸਰਕਾਰ ਵੱਲੋਂ ਇਸ ਵੇਲੇ ਲਗਾਇਆ ਗਿਆ ਉਹ ਇੱਕ ਸਹੀ ਕਦਮ ਸੀ। ਇਸ ਦੌਰਾਨ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਆਓ ਤੁਹਾਨੂੰ ਸੁਣਾਉਂਦੇ ਹਾਂ। But I said to Mexico, you have to give us 28,000 soldiers on the border because you're letting a lot of people in. They looked at me like, is this guy crazy? They said, no, we won't do that. One of their representatives, top person, good man. The State Department laughed when I said it. A woman was wonderful. She said, you know, I've been trying to get things like that for 25 years, sir. It's not doable. I said, you want to bet? Bet you anything you want. It's doable. It's going to be easy. It'll take me minutes. It's not doable. So I met with him, came in. I said, we need 28,000 soldiers. We want to have a policy of remain in Mexico. We don't want them to come. They're going to remain in Mexico until they get approved. We did the
all sorts of policies having to do with Title 42. You're sick, you can't come into our country, everything. But I said, you're going to have to do it. He said, no, sir, we're not going to be doing that. I said, here's what I'm doing. I'm putting a 25% tariff on everything that's sold in Mexico that comes into our country on Monday morning. It was Friday. And I'm signing it before your very eyes. Here, I'm going to sign it. Would you watch? Goes into effect on Monday morning. This was on a Friday. He said, may I be excused for just a minute? I'd like to make a phone call. I wonder who he called. He called my friend, who is really a good person, by the way, and loves this country. And he came back into the room within 5 minutes, and he said, sir, it would be our honor to give you 28,000 soldiers free of charge. And we had the safest border in the history of our country, by far. And that means drugs and human trafficking, which is mostly in women, I hate to say. Human trafficking, you think of it as an ancient crime. It's not. The internet's made it bigger than it's ever been. But we stopped. We put that to a level that hasn't been seen in decades. And drugs were down. Now they're 11 times more than coming in just 3. 11 times more! ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਬਿਆਨ ਆਇਆ ਜਿੱਥੇ ਬਾਈਡਨ ਪ੍ਰਸ਼ਾਸਨ ਦੇ ਉੱਪਰ ਸਵਾਲ ਚੁੱਕੇ ਗਏ ਨੇ। ਹੁਣ ਆਖਿਰਕਾਰ ਟਰੰਪ ਦੇ ਹੱਕ ਦੇ ਵਿੱਚ ਕੌਣ ਬਿਆਨ ਦੇ ਰਿਹਾ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਟਰੰਪ ਦੇ DHS ਚੀਫ ਦਾ ਇੱਕ ਬਿਆਨ ਸਾਹਮਣੇ ਹੈ ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਨਵੀਂ ਲੀਡਰਸ਼ਿਪ ਦੀ ਜ਼ਰੂਰਤ ਹੈ। ਉਹਨਾਂ ਵੱਲੋਂ ਇਹ ਵਿਚਾਰ ਹਾਊਸ ਜੁਡੀਸ਼ਰੀ ਕਮੇਟੀ ਹੈਰਿੰਗ ਦੌਰਾਨ ਸਾਂਝੇ ਕੀਤੇ ਗਏ। ਇਸ ਤੋਂ ਇਲਾਵਾ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ ਆਓ ਤੁਹਾਨੂੰ ਸੁਣਾਉਂਦੇ ਹਾਂ। Unfortunately, the answer by any objective measure or metric is a resounding no. I understand the difficulty and the complexity of running the Department of Homeland Security, so I do not say this lightly. The U.S. Constitution requires the administration to, quote, take care that the immigration and border security laws be faithfully executed, end quote. It's clear to me and to millions of Americans that the Biden administration has failed to do so. Today's border security system is unrecognizable from the America First policies of the Trump administration or even what was in place during the administrations of President Clinton, Bush, or Obama. In all candor, the Biden administration is the first administration of either political party to deliberately take steps to diminish the security along our southern border. Therefore, it is my opinion that new leadership is needed at the department. In contrast, under President Trump's leadership, the department established the most secure southern border in my lifetime by building the most advanced border wall system, reaching historic diplomatic agreements with nations, and putting in place across-the-board policies that deterred illegal immigration, disrupted the Mexican cartels, disincentivized the deadly flow of fentanyl, and enforced the laws enacted by Congress. I think the results are clear. During the Trump administration, fraudulent asylum claims declined. Those who qualified for humanitarian relief faster. Lives were saved as migrants stopped taking that dangerous journey north when they realized they would not be allowed and released into American communities. In stark contrast, today we see a border not only in chaos but in crisis because the Biden administration has dismantled all of the proven policies. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। 3 ਸੂਬਿਆਂ ਤੋਂ ਇਮੀਗ੍ਰੇਸ਼ਨ ਦਾ ਐਲਾਨ ਡਰਾਅ ਵਿੱਚ ਉਮੀਦਵਾਰਾਂ ਨੂੰ ਮਿਲੇ ਸੱਦੇ। ਕੈਨੇਡਾ ਸਰਕਾਰ ਨੇ ਜ਼ਬਤ ਕੀਤਾ ਰੂਸੀ ਜਹਾਜ਼। ਕੈਨੇਡਾ ਸਰਕਾਰ ਨੇ ਕੀਤੀ ਵੱਡੀ ਕਾਰਵਾਈ। ਮੂਲੀਵਾਸੀ ਔਰਤ ਦੇ ਸਨਮਾਨ ਵਿੱਚ ਨਵੀਂ ਡਾਕ ਟਿਕਟ ਜਾਰੀ। ਨਾਰਥ ਵੈਸਟ ਟੈਰੀਟਰੀਜ਼ ਦੀ ਪ੍ਰੀਮੀਅਰ ਬਣੀ ਸੀ ਨੈਲੀ। ਅਮਰੀਕਾ ਮੈਕਸੀਕੋ ਬਾਰਡਰ ਬਾਰੇ ਅਪਡੇਟ। ਬਾਰਡਰ ਪਾਰ ਕਰਨ ਵਾਲਿਆਂ ਨਾਲ ਹੋ ਰਿਹਾ ਧੋਖਾ। ਇੰਡੀਜੀਅਸ ਪੁਲਿਸ ਫੋਰਸਿਸ ਵਾਸਤੇ ਮੰਗ। NDP ਮੈਂਬਰ ਪਾਰਲੀਮੈਂਟ ਨੇ ਚੁੱਕਿਆ ਮੁੱਦਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।